हाँ जी दोस्तों, वेलकम करते हैं थोड़ा साडे पंजाब जॉब सर्च यूट्यूब चैनल विच। अज वाली वीडियो विच 1000 रुपया महीना वाला जिहड़ा फार्म तुसीं किवें भरोगे, जिहदे विच पंजाब दीआं जनरल औरतां नूं 1000 रुपया महीना मिलेगा अते एससी औरतां नूं 1500 रुपया प्रति महीना मिलेगा। जिहदे विच सब तो पहलां तुहानूं जनरल औरतां नूं 3000 रुपया मिलेगा अते एससी औरतां नूं 4500 रुपया दिता जाएगा फस्ट दे विच। उस तो बाद तुहानूं 1500 रुपया अते 1000 रुपया प्रति महीना तुहानूं शुरू हो जाएगा। हुण आपां इस दे विच गल करांगे तुसीं फार्म कित्थों लैणा वा ते उहदा फार्म अपलाई किवें करना, तुहानूं पूरी जानकारी देवांगे। तुहानूं फॉर्म अपलाई दा लिंक भी देवांगा, तुसीं फॉर्म डाउनलोड कित्थों करना तुहानूं ये भी जानकारी देवांगा। पूरी जानकारी लैण वास्ते वीडियो शुरू तो लैके एंड तक जरूर देखियो। वीडियो शुरू करन तो पहलां एक छोटी जी रिक्वेस्ट आ, चलदी वीडियो नूं लाइक शेयर करन तो बाद चैनल नूं सबसक्राइब जरूर कर लिया करो, क्योंकि साडे चैनल दे उपर हर रोज़ पंजाब अते सेंटर सरकार दीआं सरकारी ते प्राइवेट नौकरियां दी फ्री अते फास्ट जानकारी दी जाती आ। चलो हुण तुहानूं लैके चलदे हां असीं अज दी मेन अपडेट दे उपर। हाँ जी दोस्तों, आप अपडेट के उपर आ चुके हैं। सब तो पहले तुहानूं दसांगा कि तुसीं ये फार्म किवें भरना, नाल तुहानूं किहड़े डॉक्यूमेंट लगणगे, की तुहाडा प्रोसैस होवेगा, तुहानूं पूरी जानकारी देवांगे। वीडियो ध्यान नाल जरूर सुन लिओ, ठीक है जी। सब तो पहले तुसीं अर्जी फार्म देख सकते हो, मुख्यमंत्री मावां धीआं सत्कार योजना अर्जी फार्म, ठीक है जी। ये उपर लिखिया होया वा ते उस तो बाद इस फार्म दे विच सब तो पहला तुसीं आपदा पूरा नाम लिखोगे, ठीक है जी। तुहाडा की नाम आ ਉਹ ਤੁਸੀਂ ਇਹਦੇ ਵਿੱਚ ਮੈਂਸ਼ਨ ਕਰੋਗੇ, ਇੱਕ ਡੱਬੇ ਵਿੱਚ ਇੱਕ ਅੱਖਰ ਲਿਖੋਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਡਾ ਜਨਮ, ਤੁਹਾਡਾ ਤੁਸੀਂ ਜਿਵੇਂ ਤੁਹਾਡੀ ਡੇਟ ਆਫ ਬਰਥ ਕੀ ਆ ਉਹ ਤੁਸੀਂ ਇਹਦੇ ਵਿੱਚ ਮੈਂਸ਼ਨ ਕਰੋਗੇ। ਤੇ ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ, ਜਿਹੜੇ ਮੋਬਾਈਲ ਨੰਬਰ ਦੇ ਉੱਪਰ ਤੁਸੀਂ OTP ਲੈਣਾ ਚਾਹੁੰਦੇ ਹੋ ਉਹ ਤੁਹਾਨੂੰ ਇਹਦੇ ਵਿੱਚ ਫਿਲ ਕਰਨਾ ਪਵੇਗਾ। ਉਸ ਤੋਂ ਬਾਅਦ ਤੁਹਾਡਾ ਪੂਰਾ ਪਤਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡਾ BPO, ਠੀਕ ਹੈ ਜੀ। ਤੁਹਾਡਾ ਪਿੰਡ ਕਿਹੜਾ ਵਾ, ਜਿਵੇਂ BPO ਆਪਾਂ ਲਿਖ ਲਈਏ। ਤੇ ਉਸ ਤੋਂ ਬਾਅਦ ਤੁਹਾਡਾ ਇਹਦੇ ਵਿੱਚ ਚੋਣ ਹਲਕਾ ਜ਼ਿਲ੍ਹਾ ਕਿਹੜਾ ਵਾ, ਤੁਹਾਡੀ ਤਹਿਸੀਲ ਕਿਹੜੀ ਆ, ਤੁਹਾਡਾ ਪਿੰਨ ਕੋਡ ਕਿਹੜਾ ਵਾ, ਤੇ ਤੁਸੀਂ ਕਿਹੜੇ, ਅਗਰ ਤੁਸੀਂ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਤਾਂ ਉੱਥੇ ਵਾਰਡ ਹੁੰਦੇ ਨੇ, ਉਹ ਵਾਰਡ ਦਾ ਤੁਹਾਨੂੰ ਨੰਬਰ ਇਹਦੇ ਵਿੱਚ ਮੈਂਸ਼ਨ ਕਰਨਾ ਪਵੇਗਾ। ਫਿਰ ਤੁਹਾਡੇ ਜਿਹੜੀ ਮੇਨ ਜਾਣਕਾਰੀ ਹੁਣ ਇੱਥੇ ਆਉਂਦੀ ਆ, ਇਹਦੇ ਵਿੱਚ ਤੁਹਾਨੂੰ ਆਪਦੇ ਜਿਹੜੇ ਆਧਾਰ ਕਾਰਡ ਦਾ ਨੰਬਰ ਲਿਖਣਾ ਪਵੇਗਾ, ਇੱਕ ਡੱਬੇ ਵਿੱਚ ਇੱਕ ਅੱਖਰ। ਤੇ ਜਿਹੜਾ ਤੁਹਾਡਾ ਵੋਟਰ ID ਕਾਰਡ ਆ ਉਹਦੇ ਤੁਹਾਨੂੰ ਨੰਬਰ ਲਿਖਣੇ ਪੈਣਗੇ। ਜੇਕਰ ਤੁਸੀਂ ਜਾਤੀ ਸ਼੍ਰੇਣੀ ਤੁਹਾਡੀ ਜਿਹੜੀ SC ਆ ਤਾਂ ਤੁਸੀਂ ਇਹਦੇ ਵਿੱਚ ਹਾਂ ਕਰੋਗੇ, ਜੇ ਨਹੀਂ ਆ ਤਾਂ ਤੁਸੀਂ ਇਹਦੇ ਵਿੱਚ ਨਾ ਕਰ ਦੋਗੇ, ਠੀਕ ਹੈ। ਤੁਸੀਂ ਟਿਕ ਕਰ ਦੇਣਾ ਇਹਦੇ ਉੱਪਰ ਹਾਂ ਦੇ ਉੱਪਰ, ਜੇ ਨਹੀਂ ਹੈਗੇ ਤਾਂ ਤੁਸੀਂ ਨਹੀਂ ਦੇ ਉੱਪਰ ਟਿਕ ਕਰ ਦੇਣਾ। ਜੇਕਰ ਤੁਸੀਂ SC ਸ਼੍ਰੇਣੀ ਦੇ ਹੋ ਫਿਰ ਜਿਹੜਾ ਤੁਹਾਡਾ ਸਰਟੀਫਿਕੇਟ ਕਦੋਂ ਇਸ਼ੂ ਹੋਇਆ ਉਹਦੀ ਤੁਹਾਨੂੰ ਡੇਟ ਇਹਦੇ ਵਿੱਚ ਮੈਂਸ਼ਨ ਕਰਨੀ ਪਵੇਗੀ। ਉਹਦਾ ਇੱਕ ਨੰਬਰ ਹੁੰਦਾ, ਤੁਹਾਨੂੰ ਪੂਰਾ ਨੰਬਰ ਉਹ ਲਿਖਣਾ ਪਵੇਗਾ। ਉਹ ਜਿਹੜਾ ਨੰਬਰ ਹੋਵੇਗਾ ਤੁਹਾਨੂੰ ਇਸ ਇਹਦੇ ਵਿੱਚੋਂ ਬਾਹਰ ਵੀ ਤੁਸੀਂ ਲਿਖ ਸਕਦੇ ਹੋ। ਫਿਰ ਤੁਹਾਡਾ ਤੁਸੀਂ ਕਿਹੜੇ ਬੈਂਕ ਖਾਤੇ ਵਿੱਚ ਪੈਸੇ ਲੈਣਾ ਚਾਹੁੰਦੇ ਹੋ, ਤੁਹਾਡਾ ਨਾਮ ਆਵੇਗਾ। ਤੁਹਾਡਾ ਨਾਮ ਜੋ ਵੀ ਸਿਮਰਨ ਕੌਰ, ਹਰਦੀਪ ਕੌਰ, ਜੋ ਤੁਹਾਡਾ ਨਾਮ ਹੋਵੇਗਾ, ਨਾਮ ਤੁਸੀਂ ਲਿਖੋਗੇ। ਪੰਜਾਬੀ ਵਿੱਚ ਵੀ ਲਿਖ ਸਕਦੇ ਹੋ, ਅੰਗਰੇਜ਼ੀ ਵਿੱਚ ਵੀ ਲਿਖ ਸਕਦੇ ਹੋ। ਫਿਰ ਤੁਹਾਡਾ ਜਿਹੜਾ ਬੈਂਕ ਦਾ ਨਾਮ PNB ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈਗਾ, ਠੀਕ ਹੈ ਜੀ, ਜਾਂ SBI ਦੇ ਵਿੱਚ ਆ, ਜਾਂ ਤੁਹਾਡਾ ਕਿਸੇ ਹੋਰ ਬੈਂਕ ਦੇ ਵਿੱਚ ਆ, ਉਹ ਤੁਸੀਂ ਲਿਖੋਗੇ। ਫਿਰ ਤੁਹਾਡਾ ਖਾਤਾ ਨੰਬਰ ਤੁਹਾਨੂੰ ਇਹਦੇ ਵਿੱਚ ਮੈਂਸ਼ਨ ਕਰਨਾ ਪਵੇਗਾ ਪੂਰਾ। ਫਿਰ ਤੁਹਾਡਾ IFSC ਕੋਡ ਹੁੰਦਾ ਹੈ, ਤੁਹਾਨੂੰ ਤੁਹਾਡੀ ਬੈਂਕ ਵਾਲੀ ਕਾਪੀ ਦੇ ਉੱਪਰ IFSC ਕੋਡ ਲਿਖਿਆ ਹੁੰਦਾ, ਉੱਥੋਂ ਤੁਸੀਂ ਦੇਖ ਕੇ ਲਿਖ ਸਕਦੇ ਹੋ। ਜਾਂ ਫਿਰ ਤੁਸੀਂ ਗੂਗਲ ਦੇ ਉੱਪਰ ਸਰਚ ਕਰੋਗੇ IFSC ਅਤੇ ਆਪਦੇ ਬੈਂਕ ਦਾ ਨਾਮ ਲਿਖ ਕੇ ਸਰਚ ਕਰੋਗੇ ਤਾਂ ਤੁਹਾਨੂੰ ਗੂਗਲ ਦੇ ਉੱਪਰ ਵੀ ਮਿਲ ਜਾਵੇਗਾ। ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਸ਼ਰਤਾਂ ਰੱਖੀਆਂ ਗਈਆਂ ਕਿ ਮੈਂ ਸਰਕਾਰੀ ਕਰਮਚਾਰੀ ਨਹੀਂ ਆ, ਜਾਂ ਮੈਨੂੰ ਪੈਨਸ਼ਨ ਨਹੀਂ ਮਿਲਦੀ, ਠੀਕ ਹੈ ਜੀ, ਜਾਂ ਵਿੱਤੀ 2000 ਜਿਹੜਾ 24-25 ਲੰਘਿਆ ਉਹਦੇ ਵਿੱਚ ਮੈਂ ਕੋਈ ਵੀ ਇਨਕਮ ਟੈਕਸ ਨਹੀਂ ਭਰਿਆ। ਤੇ ਉਸ ਤੋਂ ਬਾਅਦ ਮੈਂ ਕਿਸੇ ਸੰਸਦ ਜਾਂ ਵਿਧਾਇਕ ਮੰਤਰੀ ਨਹੀਂ ਆ। ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਲਾਸਟ ਵਿੱਚ ਕਿਹਾ ਗਿਆ ਕਿ ਮੈਂ ਕਿਸੇ ਸੰਸਦ ਮੈਂਬਰ ਵਿਧਾਇਕ ਦੀ ਪਤਨੀ ਵੀ ਨਹੀਂ ਆ। ਤੇ ਇਹਦੇ ਵਿੱਚ ਜਾਣਕਾਰੀ ਤੁਸੀਂ ਫਿਲ ਕਰਨੀ ਹੋਵੇਗੀ, ਟਿਕ ਕਰਨਾ ਹੋਵੇਗਾ। ਜੇਕਰ ਤੁਸੀਂ ਕਿਸੇ ਵਿੱਚੋਂ ਹੈ ਤਾਂ ਉਹਦੇ ਵਿੱਚ ਟਿਕ ਕਰ ਦਿਓ, ਨਹੀਂ ਤੁਸੀਂ ਸਾਰਿਆਂ ਦੇ ਉੱਪਰ ਕ੍ਰੋਸ ਕਰਕੇ ਨੈਕਸਟ ਕਾਰਵਾਈ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਹੋਵੇਗਾ ਤੁਹਾਨੂੰ ਇਹਦੇ ਵਿੱਚ ਲਿਖਣਾ ਪਵੇਗਾ ਬਈ ਮੈਂ ਆਪਦਾ ਜਿਹੜਾ ਆਧਾਰ ਕਾਰਡ ਨੰਬਰ ਸਾਰਾ ਕੁਝ ਸਹੀ ਕੀਤਾ, ਚੈੱਕ ਕਰ ਲਿਆ। ਫਿਰ ਤੁਸੀਂ ਇਹਦੇ ਵਿੱਚ ਇੱਥੇ ਟਿਕ ਕਰ ਦੇਵੋਗੇ। ਤੁਹਾਡਾ ਜਿਹੜਾ ਫਾਰਮ ਤੁਹਾਡਾ ਫਿਲ ਕਰਵਾਉਣਾ ਹੋਵੇਗਾ, ਇਹਦੇ ਵਿੱਚ 2 ਤਰੀਕੇ ਨਾਲ ਫਾਰਮ ਫਿਲ ਹੁੰਦਾ। ਸਾਰਾ ਫਾਰਮ ਆਨਲਾਈਨ ਤਰੀਕੇ ਨਾਲ ਫਿਲ ਹੁੰਦਾ ਵਾ। ਜਿਹੜੇ ਆਨਲਾਈਨ ਤਰੀਕੇ ਨਾਲ ਫਾਰਮ ਫਿਲ ਕਰਨ ਵਾਸਤੇ ਜਿਹੜੇ ਪਿੰਡ ਦੇ ਆਂਗਣਵਾੜੀ ਵਰਕਰ ਆ ਉਹ ਫਾਰਮ ਫਿਲ ਕਰਦੇ ਆ, ਤੇ ਉਹਨਾਂ ਦਾ ਕੀ ਪ੍ਰੋਸੈਸ ਆ ਉਹ ਵੀ ਤੁਹਾਨੂੰ ਅੱਗੇ ਜਾ ਕੇ ਸਮਝਾਉਂਦੇ ਆ। ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਇਹਦੇ ਵਿੱਚ ਤੁਹਾਡੇ ਕਿਹੜੇ ਤੁਹਾਨੂੰ ਨਾਲ ਡਾਕੂਮੈਂਟ ਲਗਾਉਣੇ। ਤੁਹਾਨੂੰ ਆਧਾਰ ਕਾਰਡ ਦੇ ਨਾਲ ਲਗਵਾਉਣਾ ਪਵੇਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਵੋਟਰ ਕਾਰਡ ਨਾਲ ਇਹਦੇ ਲਗਵਾਉਣਾ ਪਵੇਗਾ। ਤੇ ਅਗਰ ਤੁਸੀਂ SC ਕਾਸਟ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ ਇਹਦੇ ਵਿੱਚ ਆਪਣਾ ਜਾਤੀ ਸਰਟੀਫਿਕੇਟ ਵੀ ਲਗਵਾਉਣਾ ਪਵੇਗਾ।
ਤੇ ਜੇਕਰ ਤੁਸੀਂ ਤੁਹਾਡੀ ਕਾਸਟ BC ਆ ਜਨਰਲ ਆ ਤਾਂ ਤੁਹਾਨੂੰ ਇਹ ਸਰਟੀਫਿਕੇਟ ਲਗਾਉਣ ਦੀ ਜ਼ਰੂਰਤ ਨਹੀਂ ਹੋਵੇਗੀ ਤੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਇਹਦੇ ਵਿੱਚ ਲਗਵਾਉਣਾ ਪਵੇਗਾ। ਫਿਰ ਤੁਹਾਡਾ ਜਿਹੜਾ ਬੈਂਕ ਖਾਤਾ ਬੁੱਕ ਕਾਪੀ ਜਿਹੜੀ ਫਸਟ ਵਾਲੇ ਪੇਜ ਦੀ ਫੋਟੋ ਲਗਾਉਣੀ ਪਵੇਗੀ ਜਿਹਦੇ ਵਿੱਚ ਤੁਹਾਡਾ ਬੈਂਕ ਦਾ ਨੇਮ ਲਿਖਿਆ ਹੋਵੇਗਾ, IFSC ਕੋਡ ਲਿਖਿਆ ਹੋਵੇਗਾ, ਅਕਾਊਂਟ ਨੰਬਰ ਲਿਖਿਆ ਹੋਵੇਗਾ, ਉਹ ਤੁਹਾਨੂੰ ਇਹਦੇ ਵਿੱਚ ਲਗਾਉਣਾ ਪਵੇਗਾ। ਲਾਸਟ ਦੇ ਵਿੱਚ ਜਿਹੜਾ ਤੁਹਾਡਾ ਆਪਾਂ ਸਾਥੀ ਫਾਰਮ ਆਪਾਂ ਭਰਿਆ, ਤੁਹਾਡਾ ਸਾਖੀ ਫਾਰਮ ਭਰਿਆ ਹੈਗਾ ਜਿਹਦੇ ਵਿੱਚ ਆਪਾਂ ਪੂਰੀ ਜਾਣਕਾਰੀ ਫਿਲ ਕੀਤੀ ਆ, ਉਹ ਤੁਹਾਨੂੰ ਇਹਦੇ ਵਿੱਚ ਨਾਲ ਲਗਵਾਉਣਾ ਪਵੇਗਾ। ਆਪਾਂ ਗੱਲ ਕਰ ਲੈਂਦੇ ਹਾਂ ਕਿ ਤੁਸੀਂ ਤੁਹਾਨੂੰ ਇਹਦੇ ਵਿੱਚ ਫਾਰਮ ਫਿਲ ਕਿਵੇਂ ਕਰਨਾ। ਤੁਹਾਡੇ ਇਹਦੇ ਵਿੱਚ ਸਿਰਫ ਮੋਬਾਈਲ ਨੰਬਰ ਨਾਮ ਫਿਲ ਹੋਵੇਗਾ, ਤੁਹਾਡਾ ਨਾਮ ਫਿਲ ਹੋਵੇਗਾ, ਡੇਟ ਆਫ ਬਰਥ ਫਿਲ ਹੋਵੇਗੀ, ਆਧਾਰ ਕਾਰਡ ਫਿਲ ਹੋਵੇਗਾ। ਫਿਰ ਤੁਹਾਡਾ ਜਿਹੜਾ ਮੋਬਾਈਲ ਨੰਬਰ ਦੇ ਉੱਪਰ ਇੱਕ OTP ਆਵੇਗਾ, ਠੀਕ ਆ ਜੀ। OTP ਆਉਣ ਤੋਂ ਬਾਅਦ ਤੁਸੀਂ OTP ਇਹਦੇ ਵਿੱਚ ਫਿਲ ਕਰ ਦੋਗੇ ਤੇ ਫਿਰ ਉਸ ਤੋਂ ਬਾਅਦ ਜਦੋਂ OTP ਤੁਸੀਂ ਇਹਦੇ ਵਿੱਚ ਫਿਲ ਕਰ ਦੋਗੇ ਫਿਰ ਤੁਹਾਡੀ ਜਿਹੜੀ ਇੱਕ ਆਨਲਾਈਨ ਫੋਟੋ ਹੋਵੇਗੀ ਉਹਦੇ ਵਿੱਚ ਤੁਹਾਨੂੰ ਅੱਖਾਂ ਨੂੰ ਬਲਿੰਕ ਕਰਨਾ ਪਵੇਗਾ। ਅੱਖਾਂ ਨੂੰ ਬਲਿੰਕ ਕਰਨ ਤੋਂ ਬਾਅਦ ਤੁਹਾਡੀ ਇਹਦੇ ਵਿੱਚ ਫੋਟੋ ਅਪਲੋਡ ਹੋ ਜਾਵੇਗੀ, ਤੁਸੀਂ ਉਹਨੂੰ ਸਬਮਿਟ ਕਰ ਦੇਵੋਗੇ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਨਾਲ ਦੀ ਨਾਲ ਤੁਹਾਡੇ ਫੋਨ ਦੇ ਉੱਪਰ 1 ਰੁਪਇਆ ਦਾ ਜਿਹੜਾ ਕ੍ਰੈਡਿਟ ਹੋ ਜਾਵੇਗਾ। ਜਿਹੜਾ ਤੁਸੀਂ ਬੈਂਕ ਖਾਤਾ ਭਰਿਆ ਹੋਵੇਗਾ ਉਸ ਖਾਤੇ ਦੇ ਵਿੱਚ 1 ਰੁਪਏ ਦਾ ਮੈਸੇਜ ਆ ਜਾਵੇਗਾ। ਹੋਰ ਜਿਹੜਾ ਫਾਰਮ ਤੁਹਾਡੇ ਮੋਬਾਈਲ ਨੰਬਰ ਦੇ ਉੱਪਰ ਆ ਜਾਵੇਗਾ ਤੁਸੀਂ ਉਹਨੂੰ ਡਾਊਨਲੋਡ ਕਰਕੇ ਰੱਖ ਲੈਣਾ ਵਾ, ਠੀਕ ਹੈ ਜੀ। ਡਾਊਨਲੋਡ ਕਰਨ ਤੋਂ ਬਾਅਦ ਉਹਨੂੰ ਰੱਖ ਲਿਓ, ਸੇਵ ਕਰ ਲਿਓ। ਉਸ ਤੋਂ ਬਾਅਦ ਤੁਹਾਡੇ ਥੋੜੇ ਦਿਨਾਂ ਦੇ ਵਿੱਚ ਤੁਹਾਡੇ ਖਾਤੇ ਵਿੱਚ ਪੈਸੇ ਆ ਜਾਣਗੇ। ਅਪਲਾਈ ਲਿੰਕ ਆ ਮੇਰੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਵੇਗਾ। ਤੁਸੀਂ ਖੁਦ ਘਰ ਬੈਠੇ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਕੋਈ ਜ਼ਿਆਦਾ ਇਹਦੇ ਵਿੱਚ ਵੱਡੀ ਜਾਣਕਾਰੀ ਨਹੀਂ ਹੈ, ਸਿਰਫ ਆਪਣਾ ਨਾਮ ਫਿਲ ਕਰਨਾ, ਮੋਬਾਈਲ ਨੰਬਰ ਫਿਲ ਕਰਨਾ, ਐਡਰੈਸ ਫਿਲ ਕਰਨਾ, ਬੈਂਕ ਦਾ ਨੇਮ ਫਿਲ ਕਰਨਾ, OTP ਫਿਲ ਕਰਨਾ ਤੇ ਉਸ ਤੋਂ ਬਾਅਦ ਫੋਟੋ ਕਰਨੀ ਆ। ਸਿਰਫ ਛੋਟੀ ਜਿਹੀ ਜਾਣਕਾਰੀ ਤੁਸੀਂ 5 ਮਿੰਟ ਦੇ ਵਿੱਚ ਆਪਦਾ ਜਿਹੜਾ ਫਾਰਮ ਸਬਮਿਟ ਕਰ ਸਕਦੇ ਹੋ। ਇਹਦਾ ਅਪਲਾਈ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਨਵੇਂ ਅਪਡੇਟ ਦੇਖਣ ਵਾਸਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਹਜ਼ਾਰਾਂ ਦੋਸਤਾਂ ਵਿੱਚ ਸ਼ੇਅਰ ਕਰਨਾ ਨਾ ਭੁੱਲਣਾ। ਬਾਏ ਬਾਏ, ਜੈ ਹਿੰਦ।